ਸੁਣੀ ਜੀ, ਕੀ ਹਾਲ ਚਾਲ ਆ? ਸਵੇਰੇ ਆਪਾਂ ਘਰ ਰਹੇ ਹਾਂ ਹਵਾ, ਕਿਉਂਕਿ ਰਾਤ ਪੈਂਚਰ ਵਾਲਾ ਕੋਈ ਮਿਲਿਆ ਨਹੀਂ। ਕਰੀਤ ਦਾ ਬਰਥਡੇ ਸੀਗਾ ਰਾਤ, ਕੇਕ ਕੂਕ ਕੱਟਣਾ ਸੀ, ਉਹਦੇ ਕਰਕੇ ਫਿਰ ਪੈਂਚਰ ਵਾਲਾ ਉੱਠਿਆ ਵੀ ਨਹੀਂ। ਅਸਲ ਦੇ ਵਿੱਚ ਰਾਤ 10-11 ਵਜੇ ਸੀ, ਤਾਂ ਕਰਕੇ ਹੁਣ 13 ਹਵਾ ਭਰ ਕੇ ਤੋਰਾਂਗੇ, ਫਿਰ ਰਾਹ 'ਚੋਂ ਪੈਂਚਰ ਲਵਾਵਾਂਗੇ। ਅਤੇ ਸਵੇਰ ਦੇ 6:30 ਦਾ ਟਾਈਮ ਹੋਇਆ, ਅਤੇ 7:30 ਵੱਜ ਗਏ, ਅਤੇ 1.5 ਘੰਟਾ ਲੇਟ ਆ ਮੁੰਡੇ ਉਹ। 1.5 ਘੰਟਾ ਮਤਲਬ ਐਂ ਵੀ ਪਹਿਲਾਂ ਮੈਂ 5 ਵਜੇ ਉੱਠਣਾ ਸੀ, ਫਿਰ ਮੈਂ ਉੱਠਿਆ 5:30, ਫਿਰ 5:30 ਉੱਠ ਕੇ ਹੌਲੀ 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 6:15 ਵਜੇ ਨੂੰ ਮੈਂ ਤਿਆਰ ਹੋਇਆ, ਫਿਰ ਜੋਤ ਨੂੰ ਉਠਾਇਆ, ਫਿਰ ਐਂ ਕਰਦੇ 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 ਟਾਈਮ ਲੱਗ ਗਿਆ ਜਾਂਦਾ ਹੁੰਦਾ। ਸੋ ਮੇਰੇ ਆਸ ਉਮੀਦ ਸੀਗੀ ਵੀ 6 ਵਜੇ ਤਾਂ ਨਹੀਂ ਨਿਕਲ ਹੋਣਾ, ਪਰ 7 ਵਜੇ ਨਿਕਲ ਹੋਊਗਾ, ਅਤੇ ਪਰ 7 ਵਜੇ ਨਹੀਂ, 7:15 7:30 ਹੋ ਗਏ। ਉੱਥੋਂ ਲਿਆਂਦਾ ਸੀ ਚੱਕ ਕੇ ਗੱਡੀ ਜੀ ਹੁਣ, ਅਤੇ ਹੁਣ ਆਪਾਂ ਜਿਹੜਾ ਨਿਕਲ ਗਏ ਚੰਡੀਗੜ੍ਹ ਨੂੰ। ਚੰਡੀਗੜ੍ਹ ਜਾ ਕੇ ਆਪਾਂ 1-2 ਕੰਮ ਕਰਨੇ ਅੱਜ, ਜਿਵੇਂ ਜੋਤ ਦਾ 12ਵੀਂ ਦਾ ਸਰਟੀਫਿਕੇਟ, ਕਿਉਂਕਿ ਪਹਿਲਾਂ ਆਪਾਂ 10ਵੀਂ ਦਾ ਕਢਾ ਕੇ ਲਿਆਏ ਸੀਗੇ, ਹੁਣ ਆਪਾਂ 12ਵੀਂ ਦਾ ਸਰਟੀਫਿਕੇਟ ਕਢਾ ਕੇ ਲਿਆਏ, ਅਤੇ ਫਿਰ ਅੱਗੇ ਜਾਣਾ ਆਪਾਂ ਉੱਧਰੋਂ, ਅਤੇ ਅੱਜ ਸਰਕਲ ਕੱਟਣਾ ਪੂਰੇ ਪੰਜਾਬ ਦਾ। ਅੱਜ ਵਾਹਵਾ ਲੰਮੀ ਡਰਾਈਵ ਆ ਆਪਣੀ, ਅਤੇ ਚੰਡੀਗੜ੍ਹ ਵਾਹਵਾ ਟਾਈਮ ਲੱਗੂਗਾ। ਸੋ ਮਿਲਦੇ ਹੈ ਬ੍ਰੇਕ ਕੇ ਬਾਅਦ। ਕੋਈ ਰਾਤ ਇੱਥੋਂ ਹੀ ਲੰਘ ਕੇ ਗਏ ਰਜਵਾੜੇ ਢਾਬੇ ਕੋਲ ਦੀ, ਇੱਥੇ ਬਾਈ ਜਾਂਦਾ ਅਸੀਂ ਅੰਦਰ ਹੀ ਸੁੱਤੇ ਹੁੰਦੇ ਹਾਂ, ਅਤੇ ਰਾਤ ਸਾਨੂੰ ਪਤਾ ਨਹੀਂ ਲੱਗਿਆ। ਇੱਕ ਅਸੀਂ ਰੁਕੇ ਵੀ ਨਹੀਂ ਇੱਥੇ, ਬਸ ਉਹੀ ਦੇਖ ਕੇ ਜੇ ਲੰਘ ਗਏ, ਅਤੇ ਹੁਣ ਮੈਂ ਕਿਹਾ ਚੱਲ ਲਵਾ ਹੀ ਲਈਏ ਪੈਂਚਰ। ਪਾਣੀ ਪੂਣੀ ਆਉਣ ਨਾਲ ਚੰਡੀਗੜ੍ਹ ਦੇ ਰੋਡ ਵੀ ਕਹਿੰਦੇ ਖਰਾਬ ਹੋ ਗਏ। ਏਅਰਪੋਰਟ ਰੋਡ 'ਤੇ ਇੰਨਾ ਜਾਮ ਰਹਿੰਦਾ ਹੁਣ, 10:30 ਦਾ ਟਾਈਮ ਹੋ ਗਿਆ, ਰਾਹ ਸਾਨੂੰ 1/2 ਘੰਟਾ ਪੈਂਚਰ ਲਵਾਉਣ 'ਤੇ ਲੱਗ ਗਿਆ ਸੀ, 10-15 ਮਿੰਟ ਇੱਕ ਟੋਲ ਕੱਟਣਾ ਸੀ ਉੱਥੇ ਲੱਗ ਗਏ, ਮਤਲਬ 2.25 ਘੰਟਿਆਂ 'ਚ ਪਹੁੰਚ ਗਈ ਵੈਸੇ ਤਾਂ। ਅਤੇ ਮੌਸਮ ਇੱਥੇ ਕੁਛ ਕੁਵਾਰ ਨਹੀਂ ਲੱਗਦਾ ਅੱਜ। ਚਲੋ ਹਾਂਜੀ ਉੱਠ ਗਏ, ਤੁਸੀਂ ਤਾਂ ਸੌਂ ਕੇ ਆਏ ਹੋ ਸਾਰੇ ਦਾ, ਹੈ ਨਾ? ਹੈਂ ਹੈਂ ਹਾਂ ਹਾਏ ਹਾਏ, ਜਾਮ ਨੇ ਲੱਤ ਦੁਖਣ ਲਾ ਤੀ, ਟ੍ਰੈਫਿਕ ਬਹੁਤ ਜ਼ਿਆਦਾ ਆ। ਤਕਦੀਰ ਏ ਹਾਂ ਯੈ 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 ਕੀ ਕਰਦਾ? ਹੁਣ ਐਂ ਖੜ ਜਾਂਦੀ ਡੈਸ਼ਬੋਰਡ 'ਤੇ। ਲਓ ਜੀ ਪਹੁੰਚ ਗਏ ਆਪਾਂ 62 ਸੈਕਟਰ ਦੇ ਵਿੱਚ, ਪੰਜਾਬ ਸਕੂਲ ਸਿੱਖਿਆ ਬੋਰਡ ਦਾ ਦਫ਼ਤਰ ਸਾਹਮਣੇ ਆ ਹੁਣ। ਕਿਸਮਤ ਦੇ ਵਿੱਚ ਕੀ ਹੈ, ਖੁੱਲ੍ਹਾ ਕਿ ਬੰਦ ਹੈ ਇਹ ਹੁਣ ਪਤਾ ਲੱਗੂਗਾ, ਕਿਉਂਕਿ ਸਕੂਲਾਂ ਨੂੰ ਛੁੱਟੀਆਂ ਹੋ ਗਈਆਂ ਸੀਗੀਆਂ, ਕੱਲ੍ਹ ਪਤਾ ਲੱਗਿਆ ਸੀਗਾ, ਅਤੇ ਪਰ ਫਿਰ ਵੀ ਆਪਾਂ ਹੁਣ ਅੱਧ ਵਾਟ ਆ ਗਏ ਸੀਗੇ, ਫਿਰ ਅੱਧ ਵਾਟ ਤਾਂ ਪਹੁੰਚ ਕੇ ਹੀ ਹਰਜ ਸੀਗਾ। ਹੈਂ ਇਸ ਵਾਰੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ, ਕਿਉਂਕਿ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਸਖ਼ਤ ਕਰਤਾ ਕੰਮ, ਇਕੱਲਾ ਜਿਹਦਾ ਕੰਮ ਆ ਉਹੀ ਜਾਂਦਾ ਅੰਦਰ, ਮੈਂ ਤਾਂ ਤਕਦੀਰ ਬਾਹਰ ਵੇਟ ਕਰ ਰਹੇ ਹਾਂ ਹੁਣ। ਜੋਤ ਗਈ ਅੰਦਰ, ਅਤੇ ਦੇਖੋ ਹੁਣ ਕੀ ਬਣਦਾ ਸਿਸਟਮ ਮਿਲਦਾ। ਕਹਿੰਦੇ ਸਰਟੀਫਿਕੇਟ ਤਾਂ ਬਣਿਆ ਪਿਆ, ਅਤੇ ਤੁਹਾਨੂੰ ਦੇ ਹੀ ਦੇਣਾ ਬਸ ਨਾਲ ਦੀ ਨਾਲ, ਹੋ ਸਕਦਾ ਟਾਈਮ ਨਾਲ ਹੀ ਕੰਮ ਨਿਬੜ ਜੇ, ਫਿਰ 1.5 ਘੰਟਾ ਚੰਡੀਗੜ੍ਹ ਘੁੰਮ ਕੇ ਫਿਰ ਚੱਲਾਂਗੇ ਵਾਪਸ। ਚੱਲਾਂਗੇ ਮਿੱਤਰੋ, 12:30 ਹੋ ਗਏ, ਤਕਦੀਰਾਂ ਵੀ ਅੱਕ ਗਿਆ ਅੱਕ ਗਿਆ, ਅਤੇ ਥੋੜ੍ਹਾ ਜਿਹਾ ਸਾਨੂੰ ਹੁਣ ਅੱਜ 2 ਘੰਟੇ ਖੱਜਲ ਉਹ ਕੀਤਾ ਇਹਨਾਂ ਨੇ। ਪਤਾ ਨਹੀਂ ਯਾਰ ਜ਼ਿੰਦਗੀ 'ਚ ਸਾਡੀ 'ਚ ਖੱਜਲ ਵਾਰੀ ਕਿਹੜੀ, ਸਾਰਿਆਂ ਨੂੰ ਹੀ ਐਂ ਕਰਦੇ ਇਹ, ਸਾਰਿਆਂ ਨੂੰ ਮੇਰੇ ਖਿਆਲ 'ਚ ਐਂ ਕਰਦੇ ਆ। ਬਹੁਤ ਜ਼ਿਆਦਾ ਖੱਜਲ ਕਰਦੇ ਬਈ, ਅਤੇ ਬੈਲਟ ਲਾ ਲਈਏ। ਪਿਛਲੀ ਵਾਰ ਤਾਂ ਕੀਤਾ ਨਹੀਂ ਉਹਨੇ, ਚੰਡੀਗੜ੍ਹ ਪਿਛਲੀ ਵਾਰ ਨਹੀਂ ਖੱਜਲ ਕੀਤਾ ਯਾਰ ਇਹਨਾਂ ਨੇ, ਪਿਛਲੀ ਵਾਰ ਤਾਂ ਬਹੁਤ ਜ਼ਿਆਦਾ ਮੰਨ ਕੇ ਚੱਲੋ ਬਈ। ਅਜੇ ਕੁਛ ਹੈਗੇ ਆ ਜਿਨ੍ਹਾਂ ਨੂੰ ਪਤਾ ਵੀ ਕਿਵੇਂ ਬੋਲਣਾ, ਕੁਝ ਤਾਂ ਜੋ ਵੀ ਗਏ ਬੋਲਦੇ ਬਸ। ਅਤੇ ਹੁਣ ਸੋਚਿਆ ਵੀ ਯਾਰ ਹਜੇ ਤਾਂ 1:30 ਵਜੇ ਸਰਟੀਫਿਕੇਟ ਦੇਣਗੇ, ਅਸੀਂ ਸੋਚਿਆ ਰੋਟੀ ਰਾਟੀ ਖਾ ਕੇ ਭੁੱਖੇ ਮਰੀ ਜਾਂਦੇ ਹਾਂ, ਤਕਦੀਰ ਨੂੰ ਜੂਸ ਜਿਹਾ ਪਿਆ ਸੀ ਇਕੱਲਾ, ਹਜੇ ਤਾਂ ਬਹੁਤ ਖੱਜਲ ਹੁੰਦਾ ਬਈ, ਇਸ ਕਰਕੇ ਸਾਂਭ ਕੇ ਰੱਖਿਆ ਕਰੋ ਆਪਦੇ DMC ਵਗੈਰਾ। ਉਹ ਦੇਖੋ ਜਿਵੇਂ ਉਹ ਮੁੰਡਾ ਖੜਾ ਨਾ, ਉਹ ਵੇ ਇਹ ਸਾਰੇ ਸਰਟੀਫਿਕੇਟ ਲੈਣ ਵਾਲੇ ਹੀ ਆਏ, ਜਿਵੇਂ ਮੰਨ ਕੇ ਚੱਲੋ ਸਾਰੇ ਇੱਥੇ ਆਉਂਦੇ, ਬਹੁਤ ਖੱਜਲ ਹੁੰਦੇ ਆ। ਪਾਪਾ ਜੀ ਦੇ ਢਾਬੇ 'ਤੇ ਆ ਗਏ, ਪਾਪਾ ਜੀ ਦੇ ਢਾਬੇ 'ਤੇ ਆ ਗਏ, ਪਾਪਾ ਜੀ ਦਾ ਢਾਬਾ ਬਾਈ ਨੇੜੇ, ਅਸੀਂ ਰੋਟੀ ਖਾਣ ਆ ਗਏ ਹਾਂ। ਹਾਂ ਆ ਜਾਓ ਸਾਰਿਆਂ ਨੂੰ ਪਹਿਲੇ।
ਹੋ ਵੀ ਦੇਖੋ ਆਪਣੀ ਰੇਂਜ ਰੋਵਰ ਟਾਂ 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 ਕੀ ਕਰਤੀ ਰੇਂਜ ਰੋਵਰ ਦਾ ਕਿੱਡਾ ਬੋਰਡ ਲੱਗਿਆ ਲੋ ਪੜੋ ਦਾਦਾ ਮੋਟਰਸ ਹਾਏ ਹਾਏ ਗਰਮੀ ਵੀ ਇੰਨੀ ਆ ਨਾ ਬੱਦਲ ਪਾਈ ਹੋਈ ਪਈ ਹੈ ਇੱਥੇ ਚੰਡੀਗੜ੍ਹ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੋਈ ਪਈ ਰੋਟੀ ਪਾਣੀ ਖਾ ਕੇ ਮੁੜਕਾ ਆ ਗਿਆ ਰੋਟੀ ਰੋਟੀ ਖਾ ਲਈ ਹੁਣ ਇਹਦੇ ਜੋ ਤਕਦੀਰ ਦੇ ਨਾਲ ਨਿਕਲ ਜਾਣੇ ਜਾਂਦੇ ਸਿਰ ਤੋਂ ਵਿੱਚੋਂ ਇਸ ਕਰਕੇ ਜੋਤ ਕਹਿੰਦੀ ਵੀ ਮੈਂ ਲਿਆਵਾਂ ਜਾ ਕੇ ਇਹਦੇ ਲਈ ਸੂਈਆਂ ਉਹ ਸਾਹਮਣੇ ਹੋ ਤੇ ਹੁਣ ਵਿਹਨੇ ਜਾ ਕੇ ਡੇਢ ਇੱਕ ਵੱਜ ਕੇ 22 ਮਿੰਟ ਹੋ ਗਏ ਹੁਣ 10 ਕੁ ਮਿੰਟ ਜਾ ਬਣਾਂਗੇ ਫਿਰ ਵਿਹਨੇ ਸਰਟੀਫਿਕੇਟ ਕਿੰਨੇ ਕੁ ਵਜੇ ਦਿੰਦੇ ਵੈਸੇ ਦੇ ਦਿੰਦੇ ਹੁੰਦੇ ਡੇਢ 2 ਕੁ ਵਜੇ ਅਤੇ ਮਿਲ ਗਿਆ ਸਰਟੀਫਿਕੇਟ ਤਾਂ ਫਿਰ ਨਿਕਲਾਂਗੇ ਅੱਗੇ ਆਪਦੇ ਸਫ਼ਰ ਵੱਲ ਲਓ ਜੀ ਸ਼ੁਕਰ ਆ ਸਾਡਾ ਸਾਡਾ ਸੁੱਟ ਗਿਆ ਬਹੁਤ ਵੱਡੀ ਤਪੱਸਿਆ ਮੇਰੀ ਤੋਂ ਤਕਦੀਰ ਦੀ ਕਿ ਮੰਮਾ ਦੇ ਸਰਟੀਫਿਕੇਟ ਬਣਾਉਣ ਲਈ ਅਸੀਂ ਬਹੁਤ ਮਿਹਨਤ ਕੀਤੀ ਆ ਗੱਡੀ ਹੁਣ ਸਾਡੀ ਹੋ ਖੜੀ ਅਤੇ ਸਰਟੀਫਿਕੇਟ ਮਿਲ ਗਿਆ ਸ਼ੁਕਰ ਆ ਅੱਜ ਘੰਟਾ ਡੇਢ ਘੰਟਾ ਲੇਟ ਕਰਤਾ ਇਹਨਾਂ ਨੇ ਵੈਸੇ ਆਏ ਵੀ ਅਸੀਂ ਘੰਟਾ ਡੇਢ ਘੰਟਾ ਲੇਟ ਹੀ ਸੀ ਪਰ ਖੱਜਲ ਖੁਆਰੀ ਬਹੁਤ ਜ਼ਿਆਦਾ ਖੱਜਲ ਖੁਆਰੀ ਆ ਬਈ ਅੱਜ ਤਾਂ ਸੱਚੀ ਰਵਾਤ ਆ ਅੱਜ ਮੈਨੂੰ ਜੇ ਅੰਦਰ ਨਾਲ ਜਾਣ ਨਹੀਂ ਦਿੰਦੇ ਸੀ ਪਿਛਲੀ ਵਾਰ ਤਾਂ ਅਲਾਊਡ ਸੀ ਹੁਣ ਪਾਸ ਜੇ ਬਣਾ ਕੇ ਜਾਣ ਦਿੰਦੇ ਆ ਇਹ ਉਹ ਚੌਂਕ ਆ ਜਿੱਥੋਂ ਮੰਨ ਕੇ ਚੱਲ ਅਸੀਂ ਕਿਸੇ ਵੇਲੇ ਰਹਿੰਦੇ ਹੁੰਦੇ ਸੀ ਇੱਥੇ ਇੱਧਰ ਗਾਂ ਜਾ ਕੇ ਸਨੀ ਇਨਕਲੇਵ ਆ ਜਾਊਗਾ ਵੱਲੇ ਵਲਿੰਦਰਾ ਕੀ ਗੱਲ ਕਰਦਾ ਹੈ ਕਿੱਥੇ ਬਰਥਡੇ ਤੇ ਕੀਤੀ ਸੀ ਤੂੰ ਦੇਖੋ ਵੀ ਮਾਹੌਲ ਚੱਲ ਵਾਹਵਾ ਸੁਧਰ ਗਿਆ ਯਾਰ ਹਾਲਾਤ ਇੱਥੇ ਢੇਰੀ ਜਾ ਗਿਆ ਇੱਥੇ ਕਹਿੰਦੇ ਸਨੀ ਚ ਤਾਂ ਕਹਿੰਦੇ ਇੱਥੇ ਬਹੁਤ ਪਾਣੀ ਆਇਆ ਸੀਗਾ ਹਾਂ ਇੱਥੇ ਕਹਿੰਦੇ ਨਾ ਮਤਲਬ ਇੱਥੇ ਤਾਂ ਥਾਰਾਂ ਥੂਰਾਂ ਹੀ ਮਤਲਬ ਚੱਲੀਆਂ ਕਹਿੰਦੇ ਉੱਥੇ ਛੋਟੀਆਂ ਗੱਡੀਆਂ ਤਾਂ ਭਰ ਗਈਆਂ ਸੀ ਪਾਣੀ ਬਹੁਤ ਆ ਗਿਆ ਸੀ ਕਹਿੰਦੇ ਇੱਥੇ ਸਨੀ ਇਨਕਲੇਵ ਦੇ ਵਿੱਚ ਫੁੱਲ ਪਾਣੀ ਕਹਿੰਦੇ ਆ ਗਿਆ ਸੀਗਾ ਮੈਨੂੰ ਬੰਦਾ ਟੱਕਰਿਆ ਸੀ ਉਦੇ ਚੰਡੀਗੜ੍ਹ ਦਾ ਉਹ ਟੈਕਸੀ ਡਰਾਈਵਰ ਨਹੀਂ ਸੀ ਉੱਥੋਂ ਉਦੇ ਗੱਗੀ ਬਾਈ ਕੇ ਉਹ ਦੱਸਦਾ ਸੀਗਾ ਉਹ ਗੱਲ ਨਹੀਂ ਪੈ ਗਈ ਕਹਿੰਦਾ ਸਨੀ ਕੋਲੇ ਤਾਂ ਕਹਿੰਦਾ ਫੁੱਲ ਭਰ ਕੇ ਪਾਣੀ ਆ ਘਰਾਂ ਦੇ ਅੰਦਰ ਸੀ ਪਾਣੀ ਆ ਹਾਈਵੇ ਤੇ ਤਾਂ ਤੇ ਹਾਂ ਬਾਕੀ ਐ ਹੁੰਦਾ ਜਿੱਥੇ ਰਹੇ ਜੇ ਹੁਣ ਤੁਸੀਂ ਭਾਵੇਂ ਦੀ 2-4 ਦਿਨ ਹੀ ਰਹੇ ਹੋ ਯਾਰ ਯਾਦ ਜੀ ਹੁੰਦੀ ਆ ਇੱਕ ਮੈਂ ਹੁਣ ਤਾਂ ਹੀ ਥੱਲੇ ਨੂੰ ਜਾਊਂਗਾ ਪੁਲ ਦੇ ਉੱਤੋਂ ਹੀ ਜਾਂਦੇ ਕਿਉਂਕਿ ਪੁਲ ਦੇ ਉੱਤੋਂ ਕੀ ਪਤਾ ਲੱਗੂ ਥੱਲੋਂ ਹੀ ਜਾਵਾਂਗੇ ਬੱਸਾਂ ਬੁੱਸਾਂ ਆ ਚ ਹਨਾ ਅਸੀਂ ਬਸ ਉਦੋਂ ਜੇ ਨਾ ਮਤਲਬ ਤਕਦੀਰ ਹੋਣ ਵੇਲੇ ਦਵਾਈ ਉੱਥੋਂ ਸ਼ੁਰੂ ਕੀਤੀ ਹੁੰਦੀ ਜਲੰਧਰੋਂ ਫਿਰ ਤਾਂ ਅਸੀਂ ਸ਼ਿਫਟ ਨਹੀਂ ਹੋਣਾ ਸੀ ਜਲੰਧਰ ਫਿਰ ਅਸੀਂ ਸ਼ਾਇਦ ਕਦੇ ਪਿੰਡ ਵੀ ਨਾ ਜਾਂਦੇ ਸੋ ਕੁੱਲ ਮਿਲਾ ਕੇ ਜ਼ਿੰਦਗੀ ਜੋ ਵੀ ਹੁੰਦਾ ਸਹੀ ਆ ਬਸ ਠੀਕ ਆ ਬਹੁਤ ਕੁਛ ਬੰਦੇ ਨੇ ਵੇਖ ਲੈਂਦਾ ਹਨਾ ਫਿਰ ਸ਼ਾਇਦ ਅਸੀਂ ਕਦੇ ਅਸੀਂ ਹੁਣ ਸ਼ਾਇਦ ਬਾਹਰ ਜਾਣ ਦਾ ਡਿਸੀਜਨ ਨਾ ਲੈਂਦੇ ਸੋ ਰਿਗਰੈਟ ਨਹੀਂ ਕਿਸੇ ਚੀਜ਼ ਦਾ ਸਿੱਖਿਆ ਹੀ ਆ ਹਰੇਕ ਚੀਜ਼ ਨੇ ਨਿੱਜਰ ਚੌਂਕ ਇੱਥੇ ਆ ਕੇ ਪੁਰਾਣੇ ਵਲੌਗ ਜਿਹੜੇ ਦੇਖਦੇ ਹੋਣਗੇ ਜਾਂ ਦੇਖਦੇ ਰਹੇ ਹੋਣਗੇ ਜਾਂ ਹੁਣ ਜਿਹੜੇ ਨਵੇਂ ਜੁੜੇ ਉਹ ਪੁਰਾਣੇ ਵਲੌਗ ਦੇਖ ਲੈਣ ਇੱਥੇ ਜੇ ਆ ਕੇ ਉੱਤਰ ਕੇ ਇੱਥੇ ਬਾਸ ਜੀ ਤੋਂ ਐਂ ਜੇ ਟੱਪ ਜਾਂਦੇ ਸੀ ਸਨੀ ਇਨਕਲੇਵ ਬੰਨੀ ਇੱਧਰ ਅੰਦਰ ਇੱਥੇ ਜਾਮ ਪੱਕਾ ਹੀ ਹੁੰਦਾ ਸੀਗਾ ਇੱਥੋਂ ਥੋੜ੍ਹੀ ਚੜ੍ਹਾਇਆ ਸੀਗਾ ਉਹ ਤੋਂ ਚੜ੍ਹਾਇਆ ਸੀ ਗਾਂ ਤੋਂ ਮਾਝੇ 'ਚ ਪਾਣੀ ਆ ਹੁਣ ਤਾਂ ਪਾਣੀ ਬਹੁਤ ਘੱਟ ਆ ਮਤਲਬ ਕੈਮਰੇ 'ਚ ਤੁਹਾਨੂੰ ਦਿੰਦਾ ਨਹੀਂ ਹੁਣ ਮੈਂ ਉੱਦਾਂ ਮੈਨੂੰ ਨਹੀਂ ਰਿਹਾ ਮਤਲਬ ਬਹੁਤ ਘੱਟ ਗਿਆ ਵੈਸੇ ਪਾਣੀ ਹੈਗਾ ਹਜੇ ਵੀ ਪਰ ਫਿਰ ਵੀ ਘੱਟ ਆ ਪਹਿਲਾਂ ਨਾ ਭੂੰਬੜੇ ਮਿੱਠੀ ਬ੍ਰੈਡ ਖਾ ਲਾ ਬੜੀ ਵਾਸਤੇ ਲੈ ਲਈ ਵੀ ਕਿਉਂਕਿ ਬੜੀ ਨੂੰ ਮਹੀਨੇ ਇੱਕ ਮਹੀਨਾ ਦੋ ਦਿਨਾਂ ਬਾਅਦ ਮਿਲਣਾ ਮੈਂ ਬੜੀ ਐਸੇ ਕੁਛ ਖਾਣ ਨੂੰ ਲੈ ਗਏ ਯਾਰ ਟੱਪਰੇ ਆ ਗਏ ਭੁੱਖ ਲੱਗੀ ਪਈ ਬਾਹਲੀ ਅਤੇ ਮੰਮੀ ਲਈ ਜਾਂਦੀ ਸਾਡੇ ਵਾਸਤੇ ਪਕੌੜੇ ਕਿਉਂਕਿ ਚਾਹ ਚੂਹ ਪੀਵਾਂਗੇ ਅਤੇ ਯਾਰ ਮੈਂ ਰਾਹ 'ਚ ਗੱਡੀ ਕਿਤੇ ਰੋਕੀ ਨਹੀਂ ਚੰਡੀਗੜ੍ਹ ਜਿਉਂ ਚੱਲੇ ਹਾਂ 3 ਵੱਜਦੇ ਦੇ ਚਲੋ ਪੈਰ ਹੀ ਫੋਨ ਨਾ ਮਾਰ
ਕੈਰੀ ਪਾਉਣਾ ਕੈਰੀ ਪਾਉਣਾ ਕਰਦਾ ਆਉਂਦਿਆਂ ਨੂੰ ਤਕਦੀਰ ਦੀ ਨਾਨੀ ਨੇ ਜੋਤ ਦੀ ਗਲਾਸੀ ਦਿੱਤੀ ਜੋਤ ਦੀ ਜਿਹੜੀ ਪਹਿਲੀ ਗਲਾਸੀ ਸੀ ਨਾ ਦੇਖੋ ਤੇ ਨਾਂ ਲਿਖਿਆ ਜੋਤ ਨਾ ਬਤ ਤੇਰੀ ਮੰਮਾ ਦੀ ਗਲਾਸੀ ਆ ਦੁੱਧ ਦੁੱਧ ਪੀਊਗਾ ਕਾਕਾ ਦੁੱਧ ਪੀਊਗਾ ਨਹੀਂ ਪੀਣਾ ਨਵੀਂ ਲੈਣੀ ਹੈ ਹੈ ਨਵੀਂ ਲਊਗਾ ਹਾਂ